कोई डिस्टर्बेंस नहीं है, कुछ नहीं है। किसान बैठे ने बॉर्डर से, दिल्ली बिल्कुल सही तरीके ना चल रही है, किसी नू एक पॉइंट जिनी भी तकलीफ नहीं है दिल्ली के अंदर। जरा कि इतने की अरेंजमेंट की गल, नीतीश कुमार ने जो 350 साल से किया उसके अगेंस्ट अगर 15 साल कुछ नहीं भी करता ना तो भी उसके अगेंस्ट संगत उन्होंने खुशी नहीं देगी, क्योंकि ज्यादातर संगत जी पंजाब तो ही आती है, दिल्ली तो संगत घट है, पंजाब की लोकल संगत बहुत ज्यादा है, पर कोविड करके या तरने करके समय लोग किसानों के मोर्चे करके बेचारे इस बार नहीं हो पाए, तो असं भी समर्थन करने किसानों का भी महाराज उन्होंने चढ़ती कला बख्शे। मैं तो मोदी सरकार को यह भी कहना चाहनी हाँ, और जिन्हें मर्जी हीले कर ले वसीले कर ले उन्होंने चुकना पेगा, आज चुके 6 महीने चुके 1 साल ही चुके, किसान ना कभी पिछे हटिया ना पिछे हटेगा। समझ रहा समझ के अंदर जो अपने कमरे च बैठा होता ना रात, वो सोचता जरूर होगा मैं कितने पंगा ले लिया। जीत किसान की होनी है, सरकार अपनी संगत वालों किसान करके ला गई बोले। वाहिगुरू जी का खालसा वाहिगुरू जी की फतेह। 354वां प्रकाश पुरब गुरु गोविंद सिंह जी का असी कवर कर रहे हैं, तो इस समय असी खड़े हाँ पटना साहिब के इंटरनेशनल एयरपोर्ट जयप्रकाश नारायण इंटरनेशनल एयरपोर्ट के उत्ते। तो इतने संगत जी पंजाब तो आने वाली है वो इतने आँदी है, तो इस तो बाद वक् वक् गुरु स्थान जेडे पटना साहिब के मौजूद ने सुशोभित ने उत्थे पहुँचती है, तो चाहे संगत दिल्ली तो आ रही है अमृतसर तो आ रही है, वो सारी संगत पहला इतने एयरपोर्ट पर आँदी है, इतों उत्थे जाने उन्होंने किस तरह के इंतजाम ने उसकी जानकारी सानू लग्या कि संगत तक जरूर पहुंचानी चाहिए, क्योंकि जो 350 साल मनाया गया सी तां उस समय इस तरह के प्रबंध किए गए सन सरकार दे वल्लों कि जिवें ही संगत इत्थे पहुंचदी सी एयरपोर्ट के उत्ते तां सरकार दे वल्लों बसी सीगियां जिहड़ियां ओह अरेंज कीतियां गईयां सन, उन्हां बसां दे राहीं गुरद्वारा साहिब पहुंचाया जांदा सी संगत नूं। तां इस साल हालांकि इस तरह के उचेचे प्रबंध नहीं किए गए, पर फिर भी गुरद्वारा प्रबंधक कमेटी जो पटना साहिब दी है उन्हां दे वल्लों प्रबंध किए गए ने, ते ओ संगत नू लेके जांदे ने गुरुद्वारा साहिब तक। साडे नाल संगत भी मौजूद है जेड़ी पंजाब तो आए हो के दिल्ली तो आए हो? दिल्ली तो आए जी। किवें दा लग रिहा इत्थे आके? नहीं बहुत वधिया लग रिहा जी, अरेंजमेंट पूरे हैगे ने, लेकिन 350 साल दा जिहड़ा अरेंजमेंट हैगा सी ओह इक मतलब जिद्दां पूरा पंजाब या पूरा वर्ल्ड या हिंदुस्तान पूरा आया होया सी इत्थे, उस हिसाब नाल जिहड़े मतलब जो भी इत्थे अरेंजमेंट कीते सी ਉਹ ਸੰਗਤ ਵਾਧੂ ਸੀ ਉਸ ਹਿਸਾਬ ਨਾਲ ਕੀਤੇ ਸੀ। ਇਸ ਵਾਰੀ ਸੰਗਤ ਲਿਮਿਟਡ ਹੈ, ਮਤਲਬ ਜਿੱਦਾਂ ਮਤਲਬ 350 ਸਾਲ ਦੇ ਕੋਵਿਡ ਦੇ ਚੱਕਰ ਦੇ ਵੀ ਥੋੜ੍ਹੀ ਸੰਗਤ ਘੱਟ ਹੈ, ਅਤੇ ਅਰੇਂਜਮੈਂਟ ਬਾਕੀ ਠੀਕ ਹੈ, ਕੋਈ ਇੱਦਾਂ ਦੀ ਗੱਲ ਨਹੀਂ। ਬਾਕੀ मैं ये चाहूंगी क्योंकि दिल्ली तो तुम आए हो, दिल्ली के धरना भी चल रहा था, संगत जी पंजाब तो इतने पहुंच रही है किसी तरह की उन्होंने औख ना हो, तो किवें दा एक्सपीरियंस रहा दिल्ली तो जो तुम इतने पहुंचे, कितना टाइम लग गया एयरपोर्ट तक पहुंचने लिए, फिर एयरपोर्ट तो इतने पटना साहिब पहुंचने लिए? टाइम तो जिदा लगता है मतलब एक 1.5 घंटा लगे आने, उसकी कोई दिक्कत नहीं। बाकी अरेंजमेंट भी इतने ठीक ने, कोई खासो दिक्कत की गल नहीं, उतों दिल्ली तो भी फ्लाइट से भी कोई परेशानी। दिल्ली तो तुम कह रहे हो ना जब किसान करके या दिल्ली कोई डिस्टर्ब है कुछ है, कोई डिस्टर्बेंस नहीं है, कुछ नहीं है, किसान बैठे ने बॉर्डर से, दिल्ली बिल्कुल सही तरीके चल रही है, किसी नू एक पॉइंट जिनी भी तकलीफ नहीं है दिल्ली के अंदर, कोई भी जाके दिल्ली देख सकता है। असं दिल्ली के रहने वाले हाँ, दिन च 12 घंटे दिल्ली के रोड से चलने हैं सारे ही, तो दिल्ली किसी भी प्रकार की कोई भी दिक्कत नहीं है। जरा कि इतने की अरेंजमेंट की गल, नीतीश कुमार ने जो 350 साल से किया उसके अगेंस्ट अगर 15 साल कुछ नहीं भी करता ना तो भी उसके अगेंस्ट संगत उन्होंने खुशी नहीं देगी, उसके अगेंस्ट कोई कुछ कहेगा नहीं, चाहे वो करता या नहीं करता, पर कर रहा वो। पर इस बारी जिवें भरा साहब कहा है बई संगत घट है, पंजाब विच दिक्कत है, पंजाबी संगत पंजाबी संगत बिल्कुल 10% भी नहीं आएगी। आओ भगत पूरी है नीतीश कुमार के राज के अंदर, बहुत व्यवस्था वधिया, कोई दिक्कत की गल नहीं, इन्होंने बहुत ही असीसा दी गुरु महाराज दी 350 साल से, बहुत ही अच्छे तरीके ਨਾਲ ਹੁਣ ਵੀ ਲੱਗ ਰਿਹਾ। ਕਿੰਨੇ ਦਿਨ ਇੱਥੇ ਸਮਾਗਮ, 3 ਦਿਨ ਸਮਾਗਮ ਚੱਲਣੇ, ਕਦੋਂ ਤੱਕ ਇੱਥੇ ਰਹਿਣ ਦਾ ਪ੍ਰੋਗਰਾਮ ਹੈ? 3 ਦਿਨ 20 ਤਰੀਕ ਨੂੰ ਗੁਰਪੁਰਬ ਹੈਗਾ ਜੀ, ਤੇ ਗੁਰਪੁਰਬ ਤੇ ਅਸੀਂ ਸਾਰੇ ਇੱਥੇ ਰਵਾਂਗੇ, 21 ਤਰੀਕ ਨੂੰ ਸਾਡੀ ਵਾਪਸੀ ਫਲਾਈਟ ਹੈ ਜੀ, 3 ਦਿਨ ਸੰਗਤਾਂ ਇੱਥੇ ਰਹਿਣੀ ਹੈ। ਪੰਜਾਬ ਦੀ ਸੰਗਤ ਦਾ ਬਹੁਤ ਜ਼ਿਆਦਾ ਯੋਗਦਾਨ ਹੈ ਇੱਧਰ, ਕਿਉਂਕਿ ਜ਼ਿਆਦਾਤਰ ਸੰਗਤ ਜਿਹੜੀ ਪੰਜਾਬ ਤੋਂ ਹੀ ਆਉਂਦੀ ਹੈ, ਦਿੱਲੀ ਤੋਂ ਸੰਗਤ ਘੱਟ ਹੈ, ਪੰਜਾਬ ਦੀ ਲੋਕਲ ਸੰਗਤ ਬਹੁਤ ਜ਼ਿਆਦਾ ਹੈ, ਪਰ ਕੋਵਿਡ ਕਰਕੇ ਜਾਂ ਤਰਨੇ ਕਰਕੇ ਸਮੇਂ ਲੋਕ ਕਿਸਾਨਾਂ ਦੇ ਮੋਰਚੇ ਕਰਕੇ ਵਿਚਾਰੇ ਇਸ ਵਾਰੀ ਨਹੀਂ ਹੋ ਪਾਏ, ਤੇ ਅਸੀਂ ਵੀ ਸਮਰਥਨ ਕਰਨੇ ਕਿਸਾਨਾਂ ਦਾ ਵੀ ਮਹਾਰਾਜ ਉਹਨਾਂ ਚੜ੍ਹਦੀ ਕਲਾ ਬਖਸ਼ੇ, ਤੇ ਇੱਕ ਜੈਕਾਰਾ ਆਪਣੀ ਸੰਗਤ ਵੱਲੋਂ ਅਸੀਂ ਕਿਸਾਨਾਂ ਕਰਕੇ ਲਾਵਾਂਗੇ ਜੀ ਬੋਲੇ। ਮੋਦੀ ਸਰਕਾਰ ਨੂੰ ਇਹ ਵੀ ਕਹਿਣਾ ਚਾਹੁੰਦੇ ਹਾਂ, ਉਹ ਜਿੰਨੇ ਮਰਜ਼ੀ
हीले कर ले वसीले कर ले उन्हें चुकना पेगा। आज चुके, छह महीने चुके, एक साल ही चुके, किसान ना कभी पीछे हटिया ना पीछे हटेगा। 70% आबादी जड़ी पूरे हिंदुस्तानी किसान दी है, उन्हें जय किसान। उन्हें पंगा सारी गलत लिया, पंगा गलत लिया, और इस चीज समझ रहा है, समझ के अंदर जो अपने कमरे में बैठा होता ना राती और सोचता जरूर होगा मैं कितने पंगा ले लिया, पर उन्हें समझ नहीं आ रही, शो नहीं कर रहा। आज मोदी साहब कह रहे ने के जे मान लो कोई फ्लू आया वे कोई मुर्गियां मार लिया मैं, वो तुहानू पता हाडे नालों ज्यादा, पर जड़ा किसान ठंडी विच बैठा होया, ठंड विच अत दी ठंड, मैं अमृतसर तो बिलोंग करदा श्री हरिमंदर साहब दे कोलों, ते अज किसान मारे वो ते दस नहीं गोदी मीडिया रही। मैं शरेआम कहना वा, मैं जगबाणी नू न्यूज़ ए जो तुहाडी जग अपना पंजाब के रही सल्यूट करदा वा, जिहड़ी साडी सारे पंजाब तक धड़कन बणी होई है। ये जड़ी है जड़ी जी न्यूज है वगैरह वगैरह, ये सब फेक ने, मैं कहना दिल थाम के कहना सब गोदी मीडिया, पर ये मोदी नू चुकना पैना। अं मरण पहला मरण कबूल है, जीवन की साढ़े हाथ, साढ़े गुरु साहब ने कहा अं मरण तैयार हाँ, पर अं अज भी किसानों का धरना देखा जाए किसी प्रकार का किसी भी धर्म ही नुकसान नहीं दिता गया, सगो उत्थे दे लोग खुश ने, वो कह रहे ने यह धरना नहीं, ये एक हिसाब का नगर कीर्तन है वै जिथे की लगता के कानून वापस ले लेंगे। बिल्कुल लेना पेगा इन्हों, बिल्कुल लेना पेगा, क्योंकि देखो जद भी अन्याय होया ते उसनू खात्मा करने वास्ते गुरु महाराज ने कोई ना कोई वसीला बनाया, ठीक है जी, और जो ये अपनी कोशिश करते ने करते रहन, लेकिन ये सच्चाई दी सच्चाई है कि जीत किसानों की होनी है। ਕਿਸਾਨਾਂ ਨੂੰ ਕਹਿੰਦੇ ਪਏ ਨੇ ਕਿ ਤੁਹਾਨੂੰ ਇਹ ਵਾਪਸ ਲੈ ਲਓ ਇਹਦਾ, ਲੇਕਿਨ ਇਹਨਾਂ ਨੂੰ ਪੁੱਛੋ ਕਿ ਇਹਨਾਂ ਨੂੰ ਵਾਪਸ ਲੈਣੀ ਕੀ ਦਿੱਕਤ ਹੈਗਾ, ਮਤਲਬ ਜਿਹੜੇ ਬੈਠੇ ਨੇ ਉਹ ਜਾਇਜ਼ ਮੰਗਾਂ ਦੇ ਉੱਤੇ ਬੈਠੇ ਨੇ, ਬਿਲਕੁਲ ਜਾਇਜ਼ ਮੰਗਾਂ ਹੈਗੀਆਂ ਨੇ ਉਹਨਾਂ ਦੀਆਂ, ਉਹ ਮੰਗਾਂ ਕਬੂਲ ਕਰਨੀਆਂ ਚਾਹੀਦੀਆਂ ਹੈਗੀਆਂ। ਇਸ ਸਮੇਂ ਨੌਜਵਾਨ ਵੀ ਸਾਡੇ ਨਾਲ ਹੈਗੇ ਨੇ, ਉਹਨਾਂ ਦੇ ਨਾਲ ਗੱਲਬਾਤ ਹੈ ਜਿਹੜੀ, ਅਸੀਂ ਉਹਨਾਂ ਨੂੰ ਨਿਕਲਣ ਦੇ ਦਿੰਦੇ ਹਾਂ, ਥੋੜਾ ਉਧਰ ਆਪਾਂ ਰਸਤਾ ਦੇ ਦਈਏ। ਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਲੈ ਕੇ ਮੈਂ ਖਾਸ ਪੁੱਛਣਾ ਚਾਹੁੰਦੀ ਹਾਂ, ਕਿਉਂਕਿ ਇਹ ਕੰਮਕਾਰ ਛੱਡ ਕੇ ਤੁਸੀਂ ਇੱਥੇ ਪਹੁੰਚੋ, ਕੰਮਕਾਰ ਚੱਲਦੇ ਹੋਣਗੇ, ਤਾਂ ਉਤਸ਼ਾਹ ਕਿੰਨਾ ਹੁੰਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਪਟਨਾ ਸਾਹਿਬ ਜਾ ਕੇ ਮਨਾਇਆ ਜਾਵੇ? ਕੰਮਕਾਰ ਚਲਾਉਣਾ ਗੁਰੂ ਸਾਹਿਬ ਨੇ, ਰੋਟੀ ਪਾਣੀ ਦੇਣੀ ਗੁਰੂ ਸਾਹਿਬ ਨੇ, ਜਿਹੜਾ ਅਸੀਂ ਇੱਥੇ ਆਉਂਦੇ ਹਾਂ 3-4 ਦਿਨ 5 ਦਿਨ ਜੋ ਵੀ, ਸਭ ਗੁਰੂ ਸਾਹਿਬ ਦਾ ਦਿੱਤਾ ਹੋਇਆ, ਸਭ ਗੁਰੂ ਸਾਹਿਬ ਨੂੰ ਸਮਰਪਿਤ ਹੈ ਸਾਡੀ ਤਰਫੋਂ। ਇੱਥੇ ਆਉਣ ਦਾ ਸਾਡਾ ਬੜਾ ਉਤਸ਼ਾਹ ਹੁੰਦਾ, ਇਹ ਭਾਈ ਸਾਹਿਬ ਹੈਗੇ ਨੇ ਸਾਡੇ ਜਿਹੜੇ ਪ੍ਰਧਾਨ ਜੀ ਨੇ ਨਿਕਲ ਗਏ ਨੇ ਅੱਗੇ, ਇਹ ਸਭ ਨੂੰ ਵਜਾ ਮਾਰ ਮਾਰ ਕੇ ਚਿੱਟਾ ਕਰਾਉਂਦੇ ਨੇ, ਤੇ ਇਹਨਾਂ ਦਾ ਬੜਾ ਸਾਡਾ ਯੋਗਦਾਨ ਹੈ। ਕਿੰਨਾ ਕਿੰਨੇ ਲੋਕਾਂ ਦਾ ਅੱਜ ਜਥਾ ਇੱਥੇ ਪਹੁੰਚਿਆ ਤੁਹਾਡੇ ਨਾਲ? 15 ਬੰਦੇ ਜੀ, 15 ਬੰਦੇ, ਲੇਕਿਨ ਜਥੇ ਦਿੱਲੀ ਤੋਂ ਬਹੁਤ ਹੈ ਜੀ, ਅਨਗਿਣਤ ਹੈ ਜੀ, ਵਾਰੋ ਵਾਰੀ ਸਿਰ ਹੁਣ ਸਵੇਰ ਤੋਂ ਲੈ ਕੇ ਮਤਲਬ ਕੱਲ੍ਹ ਤੋਂ ਪਰਸੋਂ ਤੋਂ ਆਉਂਦੇ ਹੀ ਰਹਿਣੇ ਆ ਗੁਰਪੁਰਬ ਦੇ, ਕੋਈ ਟ੍ਰੇਨ ਤੇ ਸੰਗਤਾਂ ਆ ਰਹੀਆਂ, ਮਤਲਬ ਹੜ ਪੂਰਾ ਆਉਣਾ। ਬਾਕੀ ਤਾਂ ਹੈ ਮਾਈ ਕਿ ਥੋੜ੍ਹਾ ਬਹੁਤ ਫਰਕ ਪੈਣਾ ਹੀ ਹੈ, ਜਿੱਦਾਂ ਥੋੜ੍ਹਾ ਬਹੁਤ ਅੰਦੋਲਨ ਚੱਲ ਰਿਹਾ, ਲੋਕੀ ਉੱਥੇ ਵੀ ਸੇਵਾ ਕਰ ਰਹੇ ਨੇ, ਦਿੱਲੀ ਦੇ ਲੋਕੀ ਉੱਥੇ ਵੀ ਸੇਵਾ ਕਰ ਰਹੇ ਨੇ। ਅੰਮ੍ਰਿਤਸਰ ਸਾਹਿਬ ਦੀ ਸੰਗਤ ਦਰਸ਼ਨ ਨਹੀਂ ਕਰ ਰਹੀ, ਉਹਦੀ ਜ਼ਿੰਮੇਵਾਰ ਮੋਦੀ ਸਰਕਾਰ ਹੈ ਸਿਰਫ, ਕਿਉਂ? ਕਿਉਂਕਿ ਮੈਂ ਅੰਮ੍ਰਿਤਸਰ ਤੋਂ ਆਇਆ, 6 ਘੰਟੇ ਘੱਟੋ ਘੱਟ ਲੱਗਦੇ ਅੰਮ੍ਰਿਤਸਰ ਤੋਂ ਦਿੱਲੀ ਆਉਣ ਲੱਗਿਆਂ, ਹੱਦ ਤੋਂ ਵੱਧ 7, 5 ਵਜੇ ਤੁਰਿਆ ਵਾਂ, 5 ਵਜੇ ਤੋਂ ਲੈ ਕੇ ਸ਼ਾਮ ਨੂੰ 5 ਵਜੇ, ਅਗਲੇ ਦਿਨ ਸਵੇਰ ਨੂੰ 6 ਵਜੇ ਪਹੁੰਚੇ ਹਾਂ। ਕਾਰਨ ਇੱਕ ਧੁੰਦ ਸੀ, ਦੂਜਾ ਧਰਨਾ ਸੀ, ਧਰਨੇ ਨੂੰ ਦੇਖ ਕੇ ਬਹੁਤ ਦਿਲ ਖੁਸ਼ ਹੋਇਆ, ਮਨ ਸੀ ਅਸੀਂ ਬੈਠੀਏ, ਪਰ ਮੈਂ ਇੱਧਰੋਂ ਜਦੋਂ ਵਾਪਸ ਜਾਣਾ ਨਾ, ਮੇਰਾ ਮਨ ਕਹਿੰਦਾ ਮੈਂ 1-2 ਦਿਨ ਉੱਥੇ ਰਹਿ ਕੇ ਜ਼ਰੂਰ ਆਵਾਂਗਾ। 26 ਤਰੀਕ ਨੂੰ ਨਾ ਵਾਰੇ ਨਿਆਰੇ ਹੋਣੇ ਆ, ਖਾਲਸੇ ਦੀ ਚੜ੍ਹਦੀ ਕਲਾ ਹੋਣੀ ਹੈ, 26 ਤਰੀਕ ਨੂੰ ਆਰ ਪਾਰ ਹੋ ਜਾਣਾ, ਬਿਲਕੁਲ ਬਿਲਕੁਲ ਆਰ ਪਾਰ ਹੋ ਜਾਏਗਾ। ਖਾਲਸਾ ਨੇ ਨਿਸ਼ਾਨ ਸਾਹਿਬ ਜਿਹੜਾ ਉਹ ਲਾਲ ਕਿਲੇ ਤੇ ਲੜਨਾ। ਰਾਜਵਾਲ ਸਾਹਿਬ ਮਨਾ ਕਰ ਚੁੱਕੇ ਨੇ ਕਿ ਐਵੇਂ ਦਾ ਕੁਛ ਨਹੀਂ ਕਰਨਾ, ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਪ੍ਰਦਰਸ਼ਨ ਕਰਾਂਗੇ। ਜੇ ਹੋਣਾ ਹੁੰਦਾ ਹੁੱਲੜਬਾਜ਼ੀ ਨਾਲ, ਤੇ ਕਈ ਸਮੇਂ ਤੋਂ ਚੱਲਦਾ ਆ ਰਿਹਾ, ਕਿਸੇ ਨੂੰ ਜਾ ਕੇ ਪੁੱਛ ਸਕਦੇ ਹੋ, ਕਿਸੇ ਦਾ ਵੀ ਇੱਕ ਧੇਲੀ ਦਾ ਨੁਕਸਾਨ ਹੋਇਆ, ਹਾਲਾਂਕਿ ਹੋਰਾਂ ਦੇ ਫਾਇਦੇ ਹੋਏ ਨੇ। ਗਰੀਬ ਲੋਕ ਕਹਿੰਦੇ ਨੇ ਕਿ ਵੀ ਇੱਥੇ ਵੱਧ ਤੋਂ ਵੱਧ ਨਾ, ਅਸੀਂ ਜੇ ਹੋ ਵੀ ਗਿਆ ਨਾ ਧਰਨਾ, ਅਸੀਂ 10 ਦਿਨ ਹੋਰ ਇੱਥੇ ਰਹਿ ਕੇ ਜਾਣਾ। ਲੋਕਾਂ ਨੇ ਤਾਂ ਇਹੋ ਕਿਹਾ, ਕਿਉਂਕਿ ਲੋਹੜੀ ਇੱਥੇ ਮਨਾਈ ਗਈ ਹੈ, ਨਵਾਂ ਸਾਲ ਇੱਥੇ ਮਨਾਇਆ ਗਿਆ, ਗੁਰਪੁਰਬ ਇੱਥੇ ਮਨਾਏ ਗਏ ਨੇ, ਹੁਣ ਵੀ ਮਨਾਇਆ ਜਾਣਾ, ਚੜ੍ਹਦੀ ਕਲਾ। ਨੌਜਵਾਨ ਵੀ ਸਾਡੇ ਨਾਲ ਨੇ, ਕਿਵੇਂ ਦਾ ਲੱਗਦਾ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਣ ਲਈ ਤੁਸੀਂ ਇੱਥੇ ਪਹੁੰਚੇ? ਜੀ ਬਹੁਤ ਅੱਛਾ ਲੱਗ ਰਿਹਾ, ਗੁਰੂ ਸਾਹਿਬ ਦਾ ਮੇਰ ਸਦਕਾ ਰਿਹਾ, ਤੇ ਅਸੀਂ ਜਿੱਤ ਕੇ ਜਾਵਾਂਗੇ। ਅਸੀਂ ਜੰਗ ਵੈਸੇ ਜਿੱਤੇ ਹੋਏ ਆ, ਸਰਕਾਰ ਚੁੱਕੀ ਹੋਈ ਹੈ ਆਲਰੇਡੀ, ਬਟ ਅਸੀਂ ਸਾਰੇ ਨਾਲ ਆ, ਕਿਸਾਨ ਪ੍ਰੋਟੈਸਟ ਤੋਂ ਇੰਜੋਏ ਕਰਾਂਗਾ,
ਤੇ ਅਸੀਂ ਜਿੱਤੇ ਹੋਏ ਹਾਂ ਜੰਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਇਹ ਸੰਗਤ ਦਿੱਲੀ ਤੋਂ ਇੱਥੇ ਪਹੁੰਚੀ ਸੀਗੀ, ਤਾਂ ਸੰਗਤ ਦੇ ਅਸੀਂ ਸਟਾਰਟ ਇਸ ਤਰ੍ਹਾਂ ਕੀਤਾ ਸੀਗਾ ਕਿ ਪੰਜਾਬ ਤੱਕ ਜਿਹੜੀ ਸੰਗਤ ਪੰਜਾਬ ਤੋਂ ਆਉਣੀ ਹੈ ਉਹਨਾਂ ਤੱਕ ਇਨਫੋਰਮੇਸ਼ਨ ਪਹੁੰਚਾਈ ਜਾ ਸਕੇ, ਪਰ ਕਿਉਂਕਿ ਸੰਗਤ ਜਿਹੜੀ ਪਹੁੰਚ ਰਹੀ ਹੈ ਉਹਨਾਂ ਦੇ ਅੰਦਰ ਕਿਸਾਨੀ ਸੰਘਰਸ਼ ਨੂੰ ਲੈ ਕੇ ਪੂਰਾ ਜਜ਼ਬਾ ਭਰਿਆ ਹੋਇਆ, ਸੰਘਰਸ਼ ਨੂੰ ਹਰ ਸਮੇਂ ਉਹ ਦੇਖਦੇ ਨੇ, ਵਾਚਦੇ ਨੇ, ਤੇ ਉਸ ਤੋਂ ਬਾਅਦ ਜਿਹੜੇ ਵਿਚਾਰ ਨੇ ਉਹ ਵੀ ਹਰ ਸਮੇਂ ਸੰਘਰਸ਼ ਨੂੰ ਲੈ ਕੇ ਹੀ ਚੱਲਦੇ ਨੇ। ਤਾਂ ਸ਼ੁਰੂਆਤ ਇਸ ਗੱਲਬਾਤ ਦੀ ਇਸ ਤਰ੍ਹਾਂ ਹੋਈ ਸੀ ਕਿ ਇਨਫੋਰਮੇਸ਼ਨ ਪਹੁੰਚਾਈ ਜਾਵੇ, ਪਰ ਉਸ ਤੋਂ ਬਾਅਦ ਕਿਸਾਨੀ ਸੰਘਰਸ਼ ਦਾ ਜਿਹੜਾ ਸ਼ਮੂਲੀਅਤ ਉਹ ਵੀ ਇਸ ਪੂਰੀ ਗੱਲਬਾਤ ਦੇ ਵਿੱਚ ਦੇਖਣ ਨੂੰ ਮਿਲੀ ਹੈ। ਤਾਂ ਇਨਫੋਰਮੇਸ਼ਨ ਜ਼ਰੂਰ ਦੇਣੀ ਚਾਹਾਂਗੇ ਕਿ ਪੰਜਾਬ ਤੋਂ ਜਿਹੜੀ ਸੰਗਤ ਨੇ ਪਹੁੰਚਣਾ, ਉਹ ਇੱਥੇ ਜਦੋਂ ਏਅਰਪੋਰਟ 'ਤੇ ਪਹੁੰਚੇਗੀ ਤਾਂ ਉਸ ਤੋਂ ਬਾਅਦ ਉਹ ਆਪਣੇ ਨਿੱਜੀ ਤੌਰ ਦੇ ਉੱਤੇ ਉਹਨਾਂ ਨੂੰ ਟੈਕਸੀ ਕਰ ਸਕਦੇ ਨੇ, ਟੈਕਸੀ ਕਰਕੇ ਉਹ ਗੁਰਦੁਆਰਾ ਸਾਹਿਬ ਪਹੁੰਚ ਸਕਦੇ ਨੇ। ਇਸ ਤੋਂ ਇਲਾਵਾ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਪਟਨਾ ਸਾਹਿਬ ਦੀ ਹੈ, ਉਹਨਾਂ ਦੇ ਵੱਲੋਂ ਬੱਸਿਸ ਕੀਤੀਆਂ ਗਈਆਂ ਨੇ, ਲਗਾਈਆਂ ਗਈਆਂ ਨੇ, ਉਹ ਸੰਗਤ ਨੂੰ ਗੁਰਦੁਆਰਾ ਸਾਹਿਬ ਵਿਖੇ ਪਹੁੰਚਾਉਣਗੀਆਂ। ਇਸ ਤੋਂ ਇਲਾਵਾ ਕਾਰ ਸੇਵਾ ਕਸ਼ਮੀਰ ਸਿੰਘ ਭੂਰੀ ਵਾਲਿਆਂ ਵੱਲੋਂ ਵੀ ਇਹ ਜਿਹੜੀ ਸੇਵਾ ਚਲਾਈ ਜਾ ਰਹੀ ਹੈ, ਜਿਹੜੀ ਸੰਗਤ ਇੱਥੇ ਆ ਰਹੀ ਹੈ ਉਹਨਾਂ ਨੂੰ ਗੁਰਦੁਆਰਾ ਸਾਹਿਬ ਤੱਕ ਇਹਨਾਂ ਗੱਡੀਆਂ ਰਾਹੀਂ ਪਹੁੰਚਾਇਆ ਜਾਵੇਗਾ। ਤਾਂ ਬਾਕੀ ਸੰਗਤ ਜਿਹੜੀ ਇੱਥੇ ਆਉਂਦੀ ਹੈ ਉਹਨਾਂ ਨੂੰ ਆਪਣੇ ਨਿੱਜੀ ਵਾਹਨ ਜਿਹੜੇ ਕਿਰਾਏ 'ਤੇ ਕੀਤੇ ਜਾ ਸਕਦੇ ਨੇ, ਉਸ ਤੋਂ ਬਾਅਦ ਸੰਗਤ ਜਿਹੜੀ ਹੈ ਉਹ ਗੁਰਦੁਆਰਾ ਸਾਹਿਬ ਜਾ ਕੇ ਦਰਸ਼ਨ ਕਰ ਸਕਦੀ ਹੈ। ਤਾਂ ਇਹ ਸਾਰੀ ਜਾਣਕਾਰੀ ਅਸੀਂ ਪਲ ਪਲ ਦੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਕਿ ਪਟਨਾ ਸਾਹਿਬ ਦੇ ਵਿੱਚ ਕਿਸ ਤਰ੍ਹਾਂ ਦੇ ਇੰਤਜ਼ਾਮ ਨੇ ਅਤੇ ਕੀ ਪ੍ਰਬੰਧ ਕੀਤੇ ਗਏ ਨੇ। ਤਾਂ ਫਿਲਹਾਲ ਦੇ ਲਈ ਇੰਨਾ ਹੀ, ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਸਤਨਾਮ ਸਿੰਘ ਦੇ ਨਾਲ ਮੈਂ ਨਵਜੋਤ ਕੌਰ, ਧੰਨਵਾਦ।